امام مبین پہ آتا ہے جلدی کرو ان کی گواہی دیو. اس سرکار دا دور ہے میرے رضا بادشاہ دا. تے ایک منن والا آیا توجہ ہے آخری جملہ فضائل دا. ایک منن والا آیا سرکار کرسی تے تشریف فرمایا تے لات تے لات رکھی بیٹھے توجہ ہے. ہاں سرکار دے کول آ کے قدم تے ہاتھ لا کے دے سرکار صبح دی ہے تے شام دی نہیں جی شام دی ہے تے صبح دی نہیں توجہ چوئے خالصے والے جڑے معجزے دے قائل بیٹھے ہو جیویں سرکار پیر تے پیر رکھی بیٹھے ہیں سرکار جُتی لہائیے فرمائے دے لائے وان تے دی نسلیں یاد کرے سبحان اللہ. سخی گھرانا ہوتا ہے لیوان تریاں نسلیں یاد کرے سن شاہی کرے سن جتی لئیے سن مطمئن ہو کے سرکار دے قدمت ہاتھ راک کے ایمیں واپس آکتی توجہ ہے. جتا تک سرکار دے چہرہ نظر آن لگی ہے واپس لگا گیا ہے لیکن جنا سرکار دے نظرہ تو او چل ہویا ہے ایک سائیڈ تے ہویا ہے او میں لجتی چاہیے سن سچیندہ کھڑا ہے جتی ہوں دیئے جڑا کائنات دا مالک ہے انہوں رکھا کتے توجہ جڑے سادہ آپ دی قدر جان دے عمد ضرور بولے سے جتی رکھا کتے میں آدھا کیا کہنے اس نے ایمان دے انہوں اپنے وجود ہے جو سار تو چیزہ ہبائی نظر کائی نہیں جتی رکھیے سارتے تر پہ گھر آلے پاسے مطمئن ہو کے توجہ ہے تر پیا گھر آلے پاسے اگر رستے چکیا سامنے ایک نٹھا دائے رستے تو ایک تاجر پیا دائے جن دے ہاتھ تھے چھ سات سو اٹھ دی مہار ہے توجہ ہے جن دے اٹھا دے اٹھے مال تجارت ہے تاریخ یہ بھی لکھا ہے کہ انہیں تے قیمتی سامان ہے اشرفیان سات سو اٹھ دے کانڈ تے قیمتی اشرفیان جدا وہ سامنے یہ بے رستے الویندہ پہ وہ آنا پہ انہوں ہوا چلیے توجہ ہے انہوں ہوا چلیے ہوا دا چلنا ہے ہوا جتی دی خوشبو اندھے تک پہنچائیے جیڑا مہار نپی آنا ہے توجہ توجہ اندھے تک پہنچائیے میں آدھنا اندھے ناک نے کام کیتا ہے معرفت رکھ دا آئی پہچان رکھ دا آئی حیران ہو کیا تھا جنت دی خوشبو اتھے کی دعا دی تھی جنت دی خوشبو اتھے کی روپیان دیئے نگاہ چاہی رٹھا بندے شخص ایک سارت جوتی چاہی بندے اس ہو چاہران ہویا اپنے اپنے گل کر کے دے یا تا یہ دیوانہ ہے تیرے بندہ آج چوئے گل سے جوتی سیرت رکھی بدا ہوئے آکسو نہیں سیرت پاگ بنی دیئے چوپی ہو دیئے تو سارت جوتی چاہی بندے چلا تو نہیں ہو گیا وہ آکھا یا تا بندہ دیوانہ ہے یوت جتی نہ مقام اتنا جو سار تو بھائی جا نسلت دی بولی میری دی سمجھتا ہاں دی بھائی یا سار تو بھیا کہی جا نہیں ملی ایک گول آیا اس پہلی گل کی تھی سلام علیکہ السلام اندھے نال اٹھا دیا مہارا سات سو اٹھ دی کتار توجہ سامنے ہو جب سار تے پتہ نہیں کتنی قیمتی توجہ ہے میں نے کیا جورت جب قیمت لاما رضا دی جتی دی جتی سارتے پاکہ سلام پاکہ علیکہ سلام پاکہ جتی ویچین ہے توجہ ہے جتی ویچین ہے وہاں تو خرید سکتا ہے جتا ہوا کھا تو خرید سکتا ہے دیمیں جلے جنا لوا کھا تو خرید سکتا ہے جتا خرید اپنے نام آیا انہوں پتہ لگ گیا جتی کئی عام نہیں اے نب سات سو اٹھ دی مہار باقی نظر اللہ نیاز حسین جتی میں نو دے توجہ ہے
ਉਹ ਜੁੱਤੀ ਦਿੱਤੀ ਉਹ 700 ਉਠ ਦੀ ਮਹਾਰ ਨੱਪੀ ਉਹ ਜੇ ਜੁੱਤੀ ਲਈ ਆ ਇਤਨਾ ਮੁਤਮੈਨਾ ਦਾ ਪਿਆਦਾ ਪਏ 700 ਉਠਕਾਈ ਹੋਵੇ ਤਾਂ ਇਸ ਜੁੱਤੀ ਤੋਂ ਕੁਰਬਾਨ ਚ ਕਰਾਂ ਤਵੱਜੋ ਤਵੱਜੋ ਉਹ ਜੁੱਤੀ ਵਾਲਾ ਬੰਦਾ ਅਰਸੇ ਤੋਂ ਬਾਅਦ ਕੁਝ ਦਿਨਾਂ ਤੋਂ ਬਾਅਦ ਮੈਨੇ ਇਮਾਮ ਸਡਵਾਇਆ ਤਵੱਜੋ ਹੈ ਕਹਿ ਮੈਨੇ ਇਮਾਮ ਸਡਵਾਇਆ ਕਿਹੜੇ ਇਮਾਮ ਰਜ਼ਾ ਤਾਰੀਖ ਦਾ ਮੈਜ਼ਾ ਮੈਨਾ ਇਮਾਮ ਫਰਮਾਇਆ ਮਾਰੂਫ ਕਰਕੀ ਅੱਜ ਕੱਲ ਬੜੇ ਮੌਜੂਦਾਤ ਵੀ ਖੈਦਾ ਹੈ ਤਵੱਜੋ ਹੈ ਮਾਰੂਫ ਕਰਕੀ ਅੱਜ ਕੱਲ ਬੜੇ ਮੌਜੂਦਾਤ ਵੀ ਖੈਦਾ ਹੈ ਕਿਉਂ ਅਦਾ ਸਰਕਾਰ ਮੌਜੂਦਾਤ ਕਿਹੜੇ ਮੈਂ ਤੇ ਜਿਹੜਾ ਮੁਸੀਬਤ ਜ਼ਦਾ ਆਉਂਦਾ ਹੈ ਜਿਹੜਾ ਪਰੇਸ਼ਾਨ ਹਾਲ ਆਉਂਦਾ ਹੈ ਮੈਂ ਉਸਨੂੰ ਇਹੋ ਕੁਝ ਆਦਾਂ ਮਾਲਿਕ ਇਸ ਸਰ ਦਾ ਵਾਸਤਾ ਹੀ ਤਵੱਜੋ ਹੈ ਜੁੱਤੀ ਦਾ ਨਹੀਂ ਜੁੱਤੀ ਦਾ ਵਾਸਤਾ ਨਾ ਤਵੱਜੋ ਹੈ ਜੁੱਤੀ ਦੀ ਮੰਜ਼ਲ ਅਗਲੀ ਹੈ ਨਾ ਆਦਾ ਇਸ ਸਰ ਦਾ ਵਾਸਤਾ ਹੀ ਕਿਉਂ ਜੋ ਉਸ ਤੋਂ ਬਾਅਦ ਤਾਰੀਖ ਲਿਖ ਦੀਏ ਅਗਰ ਮਾਰੂਫ ਕਰਕੇ ਨਮਾਜ਼ ਪੜ੍ਹੀਏ ਤਾਂ ਵੀ ਜੁੱਤੀ ਸਰ ਤੇ ਅਗਰ ਮਾਰੂਫ ਕਰਕੇ ਸੁੱਤਾ ਹੈ ਤਾਂ ਵੀ ਜੁੱਤੀ ਸਰ ਤੇ ਅਗਰ ਮਾਰੂਫ ਕਰਕੇ ਕਹਿ ਮਹਿਫਿਲ ਚ ਗਿਆ ਜੁੱਤੀ ਹੈ ਸਰ ਤੇ ਤਵੱਜੋ ਹੈ ਕਿ ਥਾਈ ਜੁੱਤੀ ਨਹੀਂ ਲੱਥੀ ਆਪਣੀ ਤਾਰੀਖ ਦਾ ਜ਼ਾਮਿਨ ਹਾਂ ਤੈਨੂੰ ਜੁਮਲਾ ਦੇ ਕੇ ਜਾ ਰਹੀ ਹਾਂ ਸਾਲ ਦਾ ਮੁਹਰਮ ਮੁੱਕ ਗਿਆ ਇਹੋ ਕੁਝ ਆਦਾਂ ਗੁਜ਼ਰ ਗਿਆ ਅਰਸਾ ਇੱਕ ਨਹੀਂ ਦੋ ਇਮਾਮਾਂ ਦੇ ਪਿੱਛੇ ਪੜੀ ਹੈ ਮਾਰੂਫ ਕਰਕੇ ਨਮਾਜ਼ ਕਹਿ ਇਮਾਮ ਨਹੀਂ ਆਖਾ ਮਾਰੂਫ ਕਰਕੇ ਜੁੱਤੀ ਲਹਾ ਤੇਰੀ ਨਮਾਜ਼ ਕੋਈ ਨਹੀਂ ਚੋਏ ਖਾਲਸਿਆ ਲਿਆ ਜਿਹਦੇ ਪੋਤਰੇ ਦੀ ਜੁੱਤੀ ਨਾਲ ਸਰ ਤੇ ਰੱਖਣ ਨਾਲ ਨਮਾਜ਼ ਹੋਵੇ ਦੀ ਦਾਦੇ ਦੇ ਨਾਂ ਚਾਵਣ ਨਾਲ ਬਾਤਲ ਕਿਵੇਂ ਹੋਵੇ ਬੜਾ ਖਰਚ ਹੋਇਆ ਇਸਲਾਮ ਤੇ ਨਬੀ ਦੇ ਘਰਾਨੇ ਦਾ ਫਜ਼ਾਇਲ ਬਹੁਤ ਸੋਹਣੇ ਸੋਹਣੇ ਨੇ ਅੱਜ ਦਾ ਆਖਰੀ ਫਜ਼ਾਇਲ ਅੱਜ 9 ਮੁਹਰਮ ਦੀ ਰਾਤ ਹੈ ਮਾਤਮੀਓ ਮੈਂ ਪਹਿਲੇ ਵੀ ਮਾਫ਼ੀ ਮੰਗੀ ਹੋਈ ਆਉ ਮੈਂ ਸੁਣੇ ਬਿਰਾਵਾਂ ਇਸ ਦਿਨ ਤੇ ਬੜਾ ਖਰਚ ਹੋਇਆ ਇਹ ਉਹ ਘਰਾਨਾ ਜਿੱਥੇ ਬੁਰਕੇ ਲੁੱਟੇ ਜਿੱਥੇ ਲੁੱਟੀਆਂ ਹੋਈਆਂ ਨੂੰ ਲੁੱਟਿਆ ਵੀ ਹੈ ਸ਼ਾਮ ਦੇ ਲੋਕ ਕਿਹੜਾ ਕਿਹੜਾ ਜ਼ੁਲਮ ਗਿਣਾ ਅੱਜ ਕੋਈ ਬੰਦਾ ਦੁਆ ਮੰਗੋ ਪਹਿਲੇ ਤਾਂ ਪਰਦੇਸ ਸ਼ਾਲਾ ਕਹਿ ਨੂੰ ਲੁੱਟ ਨਾ ਪਵੇ ਜੇ ਲੁੱਟ ਪੈ ਵੰਦੇ ਸ਼ਾਲਾ ਧੀਆਂ ਤੇ ਬਹਿਣਾ ਨਾਲ ਨਾ ਹੋਵੇ ਜੇ ਮਰਾ ਛੋੜਾ ਹਨ ਮਜ਼ਲੂਮ ਨੂੰ ਇਹਨੇ ਦਾ ਹੱਕ ਬਣਦਾ ਅਲੀ ਦੀਆਂ ਧੀਆਂ ਨੂੰ ਬਾ ਅਮਨ ਵਤਨ ਪਹੁੰਚਾਵੇ ਸ਼ਹਾਦਤ ਜਿਹੜਾ ਘੋੜੇ ਤੇ ਹਾਈ ਤਕਾਸਿਮ ਹਾਈ ਘੋੜੇ ਤੋਂ ਮੱਥੇ ਤਕਸੀਮ ਹਾਈ ਸਗਨ ਕਰੇ ਦੋ ਇਨਸ਼ਾਅੱਲਾ ਤੁਹਾਡੇ ਜਵਾਨ ਜਵਾਨੀਆਂ ਮਾਣੇ ਕਰਬਲਾ ਦੀ ਧਰਤੀ ਤੇ ਨਾ ਮੁਹਰਮ ਦੀ ਰਾਤ ਅਜਾ ਢਲਦੀ ਨਹੀਂ ਪਈ ਅੱਜ ਰਾਤ ਦਾ ਵੇਲਾ ਬਲਕਿ ਮਾਤਮੀ ਇਹੋ ਕੋ ਜ਼ਿਆਦਾ ਨਾ ਹੁਸੈਨ ਬਾਦਸ਼ਾਹ ਕੱਲੇ ਹਸਰਤ ਨਾਲ ਰੋਂਦੇ ਬੈਠੇ ਤੇ ਭੇਣ ਕੋਲ ਆ ਖੜੀਆ ਦੀ ਹੁਸੈਨ ਰੋਂਦਾ ਕਿਉਂ ਹੈ ਪਰ ਮੈਂ ਦਿਨ ਭੇਣ ਮੇਰੀ ਹਸਰਤ ਹੈ ਜੋ ਮੈਂ ਕਾਸਿਮ ਨੂੰ ਸਿਹਰੇ ਪਾਵਾਂ ਕਈ ਤਮਹੀਦ ਤੋਂ ਬਗੈਰ ਤੇ ਔਖਾ ਮਸਾਇ ਦੇ ਕਦਰਦਾਨਾ ਜਿਹੜੇ ਜਵਾਨ ਬੈਠੇ ਹੋ ਹਸਰਤ ਆਈ ਹਸਨ ਬਿਰਾਦ ਸੋਹਣੇ ਲਾਲ ਨੂੰ ਸਿਹਰੇ ਪਾਵਾਂ ਹਾਂ ਬੀਬੀ ਆਦੀ ਹਸਰਤ ਮੇਰੀ ਆਈ ਮੈਂ ਵੀ ਸਗਨ ਕਰਾਂ ਹਾਂ ਹੁਸੈਨ ਪਰੇਸ਼ਾਨ ਕਿਉਂ ਹੈ ਹੁਸੈਨ ਫਰਮਾਇਦੇ ਨੇ ਸਗਨਾਂ ਵਾਸਤੇ ਹਰ ਚੀਜ਼ ਦੀ ਜ਼ਰੂਰਤ ਹੁੰਦੀ ਹੈ ਇਹ ਕਰਬਲਾ ਦੇ ਜੰਗਲ ਮੰਗਾ ਸਕਦਾ ਹੀ ਵਕਤ ਦਾ ਇਮਾਮ ਆਈ ਆਦੇ ਖੜੇ ਨੇ ਮੇਰੇ ਕੋਲੋਂ ਵਹਿੰਦੀ ਹੈ ਤਾਂ ਪਾਣੀ ਕੋਈ ਨਹੀਂ ਬਿਸਮਿਲ੍ਲਾ ਕਰਾਂ ਬਿਸਮਿਲ੍ਲਾ ਕਰਾਂ ਜਿਹੜੇ ਰੋਮਣ ਵਾਸਤੇ ਆਏ ਹੋ ਜਿਹੜੇ ਰੋਮਣ ਵਾਸਤੇ ਆਏ ਬੈਠੇ ਰੋਮਣ ਦੇ ਜੁਮਲੇ ਨੇ ਮਹਿੰਦੀ ਹੈ ਤਾਂ ਪਾਣੀ ਕੋਈ ਨਹੀਂ ਕਦਰਦਾਨਾ ਅਲੀ ਦੀ ਧੀਆ ਦੀ ਹੁਸੈਨ ਤੂੰ ਕਾਂਡੇ ਚੋਰ ਪਾਣੀ ਜਾਣੇ ਤੇ ਮੈਂ ਜਾਣਾ
ਮੈਨੂੰ ਮਾਫੀ ਦਿਵਾ ਸੈਦੋ ਤੁਹਾਡੀ ਦਾਦੀ ਦੇ ਔਖ ਜੋ ਮਿਲਣ ਮਹਿੰਦੀ ਚਾ ਕੇ ਅਲਹਿਦਾ ਖੈਮਾ ਚ ਉੱਥਾ ਆਈਏ ਜਿੱਥਾ ਕੋਈ ਨਾ ਤੇ ਰੋ ਕਿਵੇਂ ਆਸਮਾਨ ਵਾਲੇ ਪਾਸੇ ਮੂੰਹ ਕਰਕੇ ਆਪਣੇ ਹੱਥ ਮਹਿੰਦੀ ਵਾਲੇ ਸਾਹਮਣੇ ਅੱਖਾਂ ਦੇ ਕਰਕੇ ਆ ਦਈਏ ਅੱਖਾਂ ਅੱਜ ਰੋ ਪਵੋ ਕੱਲ ਆਉਣ ਮੁਹੰਮਦ ਤੇ ਨਾ ਰੋਵੇ ਕੱਲ ਆਉਣ ਮੁਹੰਮਦ ਦੀਆਂ ਲਾਸ਼ਾਂ ਤੇ ਨਾ ਰੋਵੇ ਆਏ ਅੱਜ ਇਤਨਾ ਰੋਵੋ ਜੋ ਮੇਰੇ ਬਿਰਾਹ ਦੀ ਆਸ ਪੂਰੀ ਹੋ ਵੰਜੇ ਮੈਂ ਬਿਰਾਹ ਦੀ ਹਸਰਤ ਪੂਰੀ ਕਰਨਾ ਚਾਹੁੰਦੀ ਹਾਂ ਕਦਰਦਾਨੋ ਤੇ ਬੀਬੀ ਸਦੇ ਕਹਿਨੂੰ ਜਿਹੜੀ ਸਹਿਦਾਂ ਦੀ ਦਾਈ ਹੈ ਸਾਡੀ ਸਹਿਣ ਹੈ ਪਰਮਾਤਮਾ ਅੰਮਾ ਫਿਜ਼ਾ ਮੇਰੇ ਕਰੀਬ ਆ ਜਦੋਂ ਸਹਿਣ ਫਿਜ਼ਾ ਕਰੀਬ ਆ ਖੜੀਏ ਆਦੀ ਵਾਨ ਜਦੋਂ ਸਗਨ ਹੋਵੇ ਬਰਾਤਾਂ ਹੋਵੇ ਵੱਤ ਕਰੀਬੀਆਂ ਨੂੰ ਸਰੀਰ ਦਾ ਜ਼ਰੂਰ ਹੈ ਸਾਡਾ ਲਜਪਾਲ ਘਰਾਂ ਨੇ ਤੂੰ ਜਾਣਦੀ ਹੈ ਸਾਡੀ ਅਜ਼ਮਤ ਵੰਜ ਜਿਤਨੇ ਆਲੇ ਬਹਿਤ ਦੇ ਆਲੇ ਮੁਹੰਮਦ ਦੇ ਪਰਦਾਦਾਰ ਹਨ ਜਿਤਨੇ ਘਰਾਂ ਵਾਲੇ ਹਨ ਹਰ ਖੈਮੇ ਚ ਲੱਗੀ ਵੰਜ ਤੇ ਕਾਸਿਮ ਦੀ ਮਹਿੰਦੀ ਦਾ ਕਾਂਡਾ ਦੋ ਕਦਰਦਾਨੋ ਮੈਂ ਕਿਵੇਂ ਛੁਪਾਵਾ ਉਹ ਤੁਰੀਏ ਜ਼ਈਫਾ ਦਾਈ ਜੈ ਸ਼ਾਮ ਤੱਕ ਔਖੇ ਪੰਨ ਕੀਤੇ ਆਸਾ ਦੇ ਸਹਾਰੇ ਤੇ ਆ ਖੜੀਏ ਕਿੱਥਾਂ ਜਿੱਥਾਂ ਹਕਲ ਹਰ ਖੈਮੇ ਚ ਵਹਿੰਦੀ ਆਈ ਕਦਰਦਾਨਾ ਆ ਕੇ ਖੈਮੇ ਚ ਹਕਲ ਦਿੱਤੀ ਏ ਚੋਏ ਖਾਲਸਾ ਲਈਓ ਕੁਝ ਦੀਏ ਉਹ ਆਲ ਨਬੀ ਦੇ ਪਰਦਾਦਾਰ ਜੈ ਆਵਣਾ ਕਾਸਿਮ ਨੂੰ ਮਹਿੰਦੀ ਪਈ ਲੱਗਦੀ ਏ ਬਿਸਮਿਲਾ ਕਰਾਂ ਤੂੰ ਤਿਆਰੀ ਤੇ ਕਰ ਜਿਹੜੇ ਮਾਥੇ ਬੈਠੇ ਖਾਲਸੇ ਮਨੋਂ ਮਹਿੰਦੀ ਪਈ ਲੱਗਦੀ ਹੈ ਜਲਦੀ ਆਓ ਜੇ ਆਉਣਾ ਇਵੇਂ ਤੁਰੀਆਂ ਨੇ ਜਿਵੇਂ ਜੇ ਕਦਰ ਪਾਣੀ ਆਉਂਦਾ ਹੈ ਮਾਤਮੀ ਆਓ ਮਹਿੰਦੀ ਦੋ ਕਿਸਮ ਦੀ